ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਣੇ। ਸੋ ਆਪਾਂ ਗੱਲ ਕਰਨ ਜਾ ਰਹੇ ਹਾਂ ਸਪੇਨ ਦੀ TRC ਤੋਂ ਲੈ ਕੇ ਪਾਸਪੋਰਟ ਤੱਕ ਦਾ ਸਫ਼ਰ ਕਿਵੇਂ ਤੈਅ ਹੋਏਗਾ। ਸੋ ਅਮਨਵੀਰ ਨੇ, ਜੋ ਕਿ ਸਪੇਨ ਲਗਭਗ 15 ਸਾਲ ਪਹਿਲਾਂ ਆਇਆ ਸੀ, ਮੇਰੇ ਨਾਲ ਰਾਬਤਾ ਕਰਕੇ ਜਿਹੜੀ ਉਹਨੇ ਸਾਂਝ ਪਾਈ ਆ, ਸੋ ਉਹਦੇ ਜਰੀਏ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਸਪੇਨ TRC ਕਿੰਨਾ ਸਮਾਂ ਲੱਗਦਾ 2025 ਵਿੱਚ ਅੱਜ ਦੀ ਤਰੀਕ 'ਚ, ਤੇ ਕਿਹੜੀਆਂ ਚੀਜ਼ਾਂ ਜ਼ਰੂਰੀ ਹੈ ਤੁਹਾਨੂੰ ਪਾਸਪੋਰਟ ਭਾਵ ਸਿਟੀਜ਼ਨਸ਼ਿਪ ਲੈਣ ਵਾਸਤੇ ਸਪੇਨ ਦੀ। ਕੋਈ ਅਮਨਵੀਰ ਵਾਂਗੂ ਸੁਪਨਾ ਲੈ ਕੇ ਆਉਂਦਾ ਵਾ ਜਾਂ ਮੇਰੀ ਭੈਣ ਲੈ ਕੇ ਆਉਂਦੀ ਕਿ ਮੈਂ ਸਪੇਨ ਕਿਸ ਤਰ੍ਹਾਂ ਪਹੁੰਚ ਕੇ ਉੱਥੇ TRC ਲੈਣੀ ਆ ਤੇ ਉਸ ਤੋਂ ਬਾਅਦ ਪਾਸਪੋਰਟ ਦਾ ਸਫ਼ਰ ਕਿਵੇਂ ਤੈਅ ਕਰਨਾ ਵਾ। ਇਸ ਵੀਡੀਓ 'ਚ ਆਪਾਂ ਤੁਹਾਨੂੰ ਸਟੈਪ ਬਾय ਸਟੈਪ ਪੂਰੀ ਗਾਈਡ ਦਵਾਂਗੇ। ਅਮਨਵੀਰ ਨੇ ਜਿਵੇਂ ਮੇਰੇ ਨਾਲ ਜਾਣਕਾਰੀ ਸਾਂਝੀ ਕੀਤੀ ਆ, ਆਪਾਂ ਸਾਰਾ ਪ੍ਰੋਸੈਸ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ। TRC ਤੋਂ ਪਾਸਪੋਰਟ ਤੱਕ ਦਾ ਸਫ਼ਰ, ਜੇ ਤੁਸੀਂ ਸਪੇਨ ਜਾਣਾ ਚਾਹੁੰਦੇ ਆ ਜਾਂ ਉੱਥੇ ਹੈਗੇ ਆ, ਇਹ ਤੁਹਾਡੇ ਵਾਸਤੇ ਵੀਡੀਓ ਦੇਖਣੀ ਬਹੁਤ ਅਹਿਮ ਤੇ ਜ਼ਰੂਰੀ ਹੈ। ਆਓ ਗੱਲ ਕਰਦੇ ਹਾਂ ਪਹਿਲਾਂ TRC ਬਾਰੇ। ਦੋਸਤੋ, ਸਪੇਨ ਦੀ ਜਿਹੜੀ TRC ਆ, ਇਹਨੂੰ ਐਕਚੁਅਲੀ ਟਾਈ ਕਹਿੰਦੇ ਆ, TIE ਟਾਈ। ਆਪਣੇ ਲੋਕ ਇਹਨੂੰ TRC ਵੀ ਕਹਿ ਦਿੰਦੇ ਆ। ਇਹ ਇੱਕ ID ਕਾਰਡ ਹੁੰਦਾ, ਜਿੱਦਾਂ ਆਪਣੇ ਨਾਰਮਲ ਲਾਇਸੈਂਸ ਵਗੈਰਾ ਹੁੰਦੇ, ਇਦਾਂ ਦਾ ਹੀ ਇੱਕ ਪਲਾਸਟਿਕ ਦਾ ID ਕਾਰਡ ਹੁੰਦਾ, ਟਾਈ ਦੇ ਰੂਪ 'ਚ ਤੁਹਾਨੂੰ ਮਿਲਦਾ ਵਾ। ਸਪੇਨ ਦੇ 2025 ਵਿੱਚ ਕਾਫੀ ਵੱਡੇ ਜਿਹੜੇ ਬਦਲਾਅ ਆ ਕਾਨੂੰਨੀ ਦੇਖਣ ਨੂੰ ਮਿਲੇ ਆ, ਕਿਉਂਕਿ ਪਹਿਲਾਂ ਜਿਹੜੇ ਕਾਨੂੰਨ ਆ ਅਮਨਵੀਰ ਦੀ ਵਾਰ ਨੂੰ ਕਾਫੀ ਸਖਤ ਸੀਗੇ, ਪਰ ਹੁਣ ਜਿਹੜੇ ਆ ਨਰਮ ਹੋ ਗਏ ਆ। ਸਪੇਨ ਦੀ TRC ਲੈਣ ਵਾਸਤੇ ਤੁਹਾਨੂੰ ਦੋ ਤਰ੍ਹਾਂ ਤਰੀਕੇ ਆ। ਸੋ ਪਹਿਲਾ ਤਰੀਕਾ, ਆਪਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ, ਉਹਦਾ ਲਿੰਕ ਦੇ ਦਾਂਗਾ, ਤੁਸੀਂ ਉਹ 'ਚ ਵਿਸਤਾਰ ਨਾਲ ਦੇਖ ਸਕਦੇ ਆ। ਉਹ ਹੈਗਾ ਅਰਾਗੋ ਸੋਸ਼ਲ। ਅਰਾਗੋ ਰਾਹੀਂ ਤੁਸੀਂ ਪਹਿਲਾਂ 3 ਸਾਲ ਦੀ ਸੀ, ਹੁਣ 2 ਸਾਲ ਕੰਟੀਨਿਊ ਸਪੇਨ ਸਟੇ ਕਰਕੇ ਉਸ ਤੋਂ ਬਾਅਦ ਤੁਸੀਂ ਜਿਹੜੀ ਆਪਣੀ TRC ਲਈ ਅਪਲਾਈ ਕਰ ਸਕਦੇ ਆ। ਗੌਰਤਲਬ ਗੱਲ ਆ, ਇਹਦੇ 'ਚ ਤੁਹਾਨੂੰ ਇੰਪੈਦਰਾਮੈਂਟੋ ਭਾਵ ਐਡਰੈਸ ਰਜਿਸਟ੍ਰੇਸ਼ਨ, ਸਪੈਨਿਸ਼ ਲੈਂਗੁਏਜ ਸਰਟੀਫਿਕੇਟ, ਵਰਕ ਕੰਟਰੈਕਟ ਜਾਂ ਓਪਨ ਬੈਂਕ ਅਕਾਊਂਟ ਜਿਹੜਾ ਹੁਣ ਚੱਲ ਪਿਆ ਵਾ 7200 ਤੋਂ 12000 ਯੂਰੋ ਤੁਹਾਡੇ ਬੈਂਕ ਖਾਤੇ 'ਚ ਹੋਣਾ ਚਾਹੀਦਾ ਵਾ। ਲਾਇਬ੍ਰੇਰੀ, ਮੈਡੀਕਲ ਕਾਰਡ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਲੋੜੀਂਦੀਆਂ ਹੋਣਗੀਆਂ। ਬਾਕੀ ਕ੍ਰਿਮੀਨਲ ਰਿਕਾਰਡ ਸਪੇਨ ਤੋਂ ਤੇ ਤੁਹਾਡੇ ਮੁਲਕ ਇੰਡੀਆ ਜਾਂ ਪਾਕਿਸਤਾਨ ਤੋਂ ਆ ਤਾਂ ਤੁਹਾਨੂੰ PCC ਦੀ ਵੀ ਲੋੜ ਪਏਗੀ। ਸੋ ਦੂਸਰਾ ਰਾਹ ਹੈਗਾ ਵਾ ਵਰਕ ਪਰਮਿਟ, ਜਾਂ ਕਈ ਸਟੱਡੀ ਵੀਜ਼ੇ ਰਾਹੀਂ ਆਉਂਦੇ ਆ। ਸੋ ਵਰਕ ਪਰਮਿਟ ਫਿਲਹਾਲ ਇੰਡੀਆ ਪਾਕਿਸਤਾਨ ਤੋਂ ਹੱਲੇ ਕੋਈ ਲੀਗਲ ਜਿਹੜਾ ਰੂਟ ਨਹੀਂ ਆ। ਬਹੁਤੇ ਏਜੰਟ ਤੁਹਾਨੂੰ ਜੌਬ ਸੀਕਰ ਦਾ ਵੀਜ਼ਾ ਲਵਾ ਕੇ ਸਾਲ ਦਾ ਤੁਹਾਡੇ ਕੋਲ ਪੈਸੇ ਲੈ ਲੈਂਦੇ ਆ। ਖੈਰ, ਵਰਕ ਪਰਮਿਟ ਤੇ ਤੁਸੀਂ ਆ ਕੇ ਜਾਂ ਕਿਸੇ ਵੀ ਤਰੀਕੇ ਲੀਗਲ ਵੇ ਨਾਲ ਸਪੇਨ ਆਉਂਦੇ ਆ ਕੇ ਜੌਬ ਆਫਰ ਲੈ ਕੇ ਵਰਕ ਪਰਮਿਟ ਲੈਂਦੇ ਆ ਜਾਂ ਸਟੱਡੀ ਲੈਂਦੇ ਆ, ਉਸ ਤੋਂ ਬਾਅਦ ਜਿਹੜਾ ਤੁਹਾਨੂੰ TRC ਮਿਲ ਸਕਦੀ ਆ। ਪਰ ਸਟੱਡੀ ਦਾ ਜਿਹੜਾ ਪੀਰੀਅਡ ਵਾ ਉਹ ਕੰਟੀਨਿਊ ਸਟੇ ਭਾਵ ਇੰਪੈਦਰਾਮੈਂਟੋ ਕਾਊਂਟ ਨਹੀਂ ਹੋਏਗਾ। ਟਾਈ ਦਾ ਕਿੰਨਾ ਸਮਾਂ ਲੱਗਦਾ ਵਾ? 2 ਸਾਲ ਰਹਿਣ ਤੋਂ ਬਾਅਦ ਤੁਸੀਂ ਆਪਣੇ ਲਾਗੇ ਦੇ ਪੁਲਿਸ ਥਾਣੇ ਜਿਹੜੀ ਟਾਈ ਅਪਲਾਈ ਕਰ ਸਕਦੇ ਆ। ਸੋ ਇਹਦਾ ਜਿਹੜਾ ਪ੍ਰੋਸੀਜਰ ਆ, ਪ੍ਰੋਸੈਸਿੰਗ 3 ਤੋਂ 4 ਮਹੀਨੇ ਆ, ਕਿਉਂਕਿ ਹਰੇਕ ਸ਼ਹਿਰ ਦਾ ਅਲੱਗ-ਅਲੱਗ ਹਿਸਾਬ ਆ। ਮੈਡਰਿਡ ਤੇ ਬਾਰਸਲੋਨਾ 'ਚ ਇਹ 4 ਮਹੀਨੇ ਵੀ ਲੱਗਦੇ ਆ ਤੇ ਬਾਕੀਆਂ 'ਚ 3 ਮਹੀਨੇ ਛੋਟੇ-ਮੋਟੇ ਸ਼ਹਿਰਾਂ 'ਚ ਲੱਗਦੇ ਆ। ਹੁਣ ਅਮਨ ਮੈਡਰਿਡ 'ਚ ਆਇਆ ਸੀ, ਇਸ ਕਰਕੇ ਉਸ ਨੂੰ 4 ਮਹੀਨੇ ਲੱਗੇ TRC ਲੈਣ ਨੂੰ। ਸੋ ਜਦੋਂ ਤੁਹਾਡੇ ਕੋਲ TRC ਆ ਗਈ, ਉਸ ਤੋਂ ਬਾਅਦ ਜਿਹੜਾ ਅਸਲ ਜਿਹੜਾ ਸਫ਼ਰ ਵਾ ਉਹ ਸ਼ੁਰੂ ਹੁੰਦਾ ਤੁਹਾਡਾ ਪਾਸਪੋਰਟ ਵੱਲ ਦਾ। ਤੁਸੀਂ ਕੰਟੀਨਿਊ ਜਿਹੜਾ ਆਪਣਾ ਰਿਕਾਰਡ ਕਲੀਨ ਰੱਖਣਾ ਵਾ। ਸਪੇਨ ਵਿੱਚ 5 ਸਾਲ ਰਹਿੰਦਿਆਂ ਨੂੰ ਹੋ ਗਈ ਤਾਂ ਤੁਹਾਨੂੰ ਉਦੋਂ ਲੌਂਗ ਟਰਮ ਜਿਹੜੀ ਹੈ ਟਾਈ ਮਿਲਦੀ, ਭਾਵ ਲੌਂਗ ਟਰਮ TRC ਮਿਲਦੀ ਹੈ। ਜਿੱਦਾਂ ਤੁਸੀਂ 10 ਸਾਲ ਦਾ ਜਿਹੜਾ ਸਫ਼ਰ ਆ ਤੈਅ ਕਰਨਾ ਵਾ, ਕਿਉਂਕਿ ਸਪੇਨ ਦੇ ਪਾਸਪੋਰਟ ਨੂੰ 10 ਸਾਲ ਲੱਗਦੇ ਆ ਲੈਣ ਵਾਸਤੇ। ਉਹਦੇ ਵਿੱਚ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਜਾਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਸਪੇਨ ਦੇ ਰੂਲ ਦੇ ਖਿਲਾਫ ਹੋਵੇ। ਸੋ ਜਿੱਦਾਂ ਹੀ ਤੁਹਾਡੇ 10 ਸਾਲ ਜਦੋਂ ਕੰਟੀਨਿਊ ਜਿਹੜੇ ਲੀਗਲ ਰਹਿੰਦਿਆਂ ਨੂੰ ਸਪੇਨ ਵਿੱਚ ਹੋ ਜਾਂਦੇ ਆ, ਤੁਸੀਂ ਐਲੀਜੀਬਲ ਹੋ ਜਾਂਦੇ ਆ ਸਪੇਨ ਦਾ ਪਾਸਪੋਰਟ ਲੈਣ ਵਾਸਤੇ। ਪਰ ਮੈਂ ਇਹ ਵੀ ਦੱਸ ਦਵਾਂ, ਪਾਸਪੋਰਟ ਅਪਲਾਈ ਕਰਨ ਵੇਲੇ ਤੁਹਾਡੀ TRC ਵੈਲਿਡ ਹੋਣੀ ਚਾਹੀਦੀ ਹੈ। ਇੰਪੈਦਰਾਮੈਂਟੋ ਤੁਹਾਡੀ ਜੈਨੂਇਨ ਹੋਣੀ ਚਾਹੀਦੀ ਹੈ, ਉਹ ਦਿਖਾਉਂਦੀ ਹੋਵੇ ਕਿ ਤੁਹਾਡੀ ਕੰਟੀਨਿਊ ਸਟੇ ਸਪੇਨ ਵਿੱਚ ਹੈਗੀ ਹੈ ਇਹਨਾਂ 10 ਸਾਲਾਂ ਦੌਰਾਨ। ਨਾਲ ਤੁਹਾਡਾ ਜੇ ਵਰਕ ਕੰਟਰੈਕਟ ਉਹ ਵੀ ਹੋਏਗਾ, ਟੈਕਸ ਤੁਹਾਡਾ ਪ੍ਰੂਫ, ਨਾਲ ਤੁਹਾਡਾ ਬੈਂਕ ਖਾਤੇ, ਸਪੇਨਿਸ਼ ਲੈਂਗੁਏਜ ਦਾ ਸਰਟੀਫਿਕੇਟ, ਇਹ ਸਾਰੀਆਂ ਚੀਜ਼ਾਂ ਉਸ ਵੇਲੇ ਵੀ ਨਾਲ ਲੱਗਣਗੀਆਂ। ਪਰ ਗੌਰਤਲਬ ਗੱਲ ਇਹ ਵੀ ਆ ਕਿ ਜਦੋਂ ਤੁਸੀਂ 10 ਸਾਲਾਂ ਬਾਅਦ ਪ੍ਰੋਸੈਸ ਨੂੰ ਇਹ ਸ਼ੁਰੂ ਕਰਦੇ ਆ, ਉਹਦੇ ਲਈ ਸਾਲ ਦਾ ਸਮਾਂ ਲੱਗਦਾ ਵਾ। ਸੋ ਟੋਟਲ ਜਿਹੜੇ ਆ 11 ਸਾਲ ਲੱਗਣਗੇ। ਸੋ ਅਮਨਵੀਰ ਨੂੰ ਵੀ 11 ਸਾਲ ਲੱਗੇ
ਪਹਿਲਾਂ ਉਹਨਾਂ ਨੂੰ 3 ਸਾਲ ਲੱਗੇ ਅਰਾਗੋ ਰਾਹੀਂ, ਉਦੋਂ 3 ਸਾਲ ਦੀ ਸੀ, ਤੇ 11 ਸਾਲ ਉਹ ਲੱਗੇ, ਭਾਵ 14। ਹੁਣ 15ਵੇਂ ਸਾਲ ਜਾ ਕੇ ਉਹਨਾਂ ਨੂੰ ਜਿਹੜਾ ਪਾਸਪੋਰਟ ਮਿਲ ਗਿਆ। ਸੋ ਇਸ ਕਰਕੇ ਉਹਨਾਂ ਨੂੰ 15 ਸਾਲਾਂ ਬਾਅਦ ਇਸ ਵੇਲੇ ਉਹਨਾਂ ਦੇ ਹੱਥ 'ਚ ਸਪੇਨ ਦਾ ਪਾਸਪੋਰਟ ਆ ਗਿਆ। ਸੋ ਇਸ ਤਰੀਕੇ ਨਾਲ ਤੁਸੀਂ ਵੀ ਜਿਹੜੇ ਸਪੇਨ ਦੀ ਪਹੁੰਚ ਕੇ ਉਹਦਾ ਪਾਸਪੋਰਟ ਲੈ ਸਕਦੇ ਆ। ਹੁਣ ਜੇ ਆਪਾਂ 15 ਸਾਲ ਉਹਨਾਂ ਨੂੰ ਲੱਗੇ ਆ, ਪਰ ਤੁਹਾਨੂੰ 14 ਲੱਗਣਗੇ, ਪਰ ਇਹ ਹੁਣ ਜੇ ਤੁਸੀਂ ਸੋਚ ਕੇ ਚੱਲੋਗੇ 14 ਸਾਲਾਂ ਬਾਅਦ, ਪਰ ਉਹਦੇ ਦੌਰਾਨ ਤੁਸੀਂ ਉੱਥੇ ਕੰਮ ਵੀ ਕਰਨਾ ਵਾ, ਰਹਿਣਾ ਵੀ ਆ, ਪੈਸਾ ਵੀ ਕਮਾਉਣਾ ਵਾ। ਸੋ ਪੈਸਾ ਹੁਣ ਜੇ ਜੌਬ ਦੀ ਗੱਲ ਕਰੀਏ, ਉਹਦੇ ਵੱਖ-ਵੱਖ ਤਰੀਕੇ ਆ, ਰੈਫਰੈਂਸ ਰਾਹੀਂ ਜਾਂ ਲਾਗੇ ਦੀ ਜਿਹੜੇ ਬਿਜ਼ਨਸ ਲੋਕਲ ਆ ਉੱਥੇ ਵਾਕਿੰਗ ਕਰਕੇ। ਸੋ ਕਮਾਈ ਕਰਨੀ ਉੱਥੇ 10 ਸਾਲਾਂ ਦੌਰਾਨ ਤੇ ਰਹਿਣਾ ਬਹੁਤ ਫਰਕ ਪੈਂਦਾ। ਉਸ ਨਾਲ ਤੁਸੀਂ ਸਪੇਨ ਦੇ ਕਲਚਰ ਵਿੱਚ ਵੀ ਘੁਲ ਮਿਲ ਜਾਂਦੇ ਆ। ਸੋ ਇਹ ਜਿਹੜੇ ਤਰੀਕੇ ਆ, ਇਸ ਚੈਨਲ ਰਾਹੀਂ ਤੁਸੀਂ ਸਪੇਨ ਦੀ TRC ਤੋਂ ਲੈ ਕੇ ਪਾਸਪੋਰਟ ਦਾ ਜਿਹੜਾ ਸਫ਼ਰ ਆ ਤੈਅ ਕਰ ਸਕਦੇ ਆ। ਪਰ ਕੁਝ ਚੀਜ਼ਾਂ ਜ਼ਰੂਰੀ ਆ ਇੰਡੀਆ ਪਾਕਿਸਤਾਨ ਵਾਲਿਆਂ ਵਾਸਤੇ, ਜਿੱਦਾਂ ਹੁਣ ਪਾਸ 10 ਸਾਲ ਲੱਗਦੇ ਆ, ਪਰ ਜੇ ਤੁਸੀਂ ਰਿਫਿਊਜੀ ਆ ਤਾਂ 5 ਸਾਲ ਬਾਅਦ ਅਪਲਾਈ ਕਰ ਸਕਦੇ ਆ। ਪਰ ਜੇ ਤੁਸੀਂ ਉੱਥੇ ਦੇ ਸਿਟੀਜ਼ਨਸ਼ਿਪ, ਕੋਈ ਵੀ ਕੁੜੀ ਆ, ਚਾਹੇ ਉੱਥੇ ਸਪੈਨਿਸ਼ ਆ ਜਾਂ ਕੋਈ ਵੀ ਸਾਡੀ ਇੰਡੀਆ ਪਾਕਿਸਤਾਨ ਤੋਂ ਵਿਆਹ ਕਰਾਉਂਦੇ ਆ, ਤਾਂ ਸਾਲ ਵਿੱਚ ਜਿਹੜੀ ਆ ਤੁਹਾਨੂੰ ਪਾਸਪੋਰਟ ਮਿਲ ਜਾਂਦਾ ਵਾ। ਜਾਂ ਲੀਗਲ ਐਡਵਾਈਸ ਵਾਸਤੇ ਤੁਸੀਂ ਆਪਣੇ ਇਲਾਕੇ ਦੇ ਲਾਇਰ ਨਾਲ, ਲੋਕਲ ਉੱਥੇ ਗੱਲ ਕਰ ਸਕਦੇ ਆ। ਸੋ ਸਲਾਹ ਲੈ ਕੇ ਉਸ ਹਿਸਾਬ ਨਾਲ ਜਿਹੜਾ ਪ੍ਰੋਸੀਜਰ ਕਰ ਸਕਦੇ ਆ। ਸੋ ਇਹ ਸਾਰੇ ਪਹਿਲੂ ਆ ਜਿਹੜੇ ਮੈਂ ਤੁਹਾਨੂੰ ਸਾਂਝੇ ਕੀਤੇ। ਪਰ ਅਮਨਵੀਰ ਨੇ ਜਿਹੜਾ 14 ਸਾਲ ਦਾ ਸਫ਼ਰ ਤੈਅ ਕੀਤਾ, ਉਹਦੀ ਵੀ ਆਪਾਂ ਤੁਹਾਨੂੰ ਸਾਂਝ ਪਾਈ ਆ। ਸੋ ਸਪੇਨ ਵਿੱਚ ਆਪਣਾ ਕਲੀਅਰ ਕ੍ਰਿਮੀਨਲ ਰਿਕਾਰਡ, ਇੰਪੈਦਰਾਮੈਂਟੋ ਤੇ ਮੈਡੀਕਲ ਸਰਟੀਫਿਕੇਟ, ਭਾਵ ਮੈਡੀਕਲ ਰਜਿਸਟ੍ਰੇਸ਼ਨ ਤੁਹਾਡੀ ਲਾਗੇ ਦੀ ਕਲੀਨਿਕ ਤੇ, ਲਾਇਬ੍ਰੇਰੀ ਕਾਰਡ, ਸਪੈਨਿਸ਼ ਲੈਂਗੁਏਜ ਸਰਟੀਫਿਕੇਟ, ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਕੰਟੀਨਿਊ ਰੱਖਣੀਆਂ ਵਾ, ਤਾਂ ਕਿ ਤੁਹਾਨੂੰ ਸਪੇਨ ਦੀ TRC ਲੈਣ, ਭਾਵ ਟਾਈ ਲੈਣ ਤੇ ਪਾਸਪੋਰਟ ਲੈਣ 'ਚ ਕੋਈ ਦਿੱਕਤ ਨਾ ਆਵੇ। ਇਹ ਜਾਣਕਾਰੀ ਹੋਰਨਾਂ ਨਾਲ ਵੀ ਸਾਂਝੀ ਕਰਨੀ। ਦੱਸਿਓ ਜਾਣਕਾਰੀ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰੱਖਾ।